सो वेलकम बैक गाइस। आप आज आपके लिए नई एक वीडियो लाया हूँ, तो जो 800 साल पुरानी है, एक हिस्ट्री की वीडियो है 800 साल पुरानी, जिसको डेडिकेट किया है ये। मैं उर्दू क्यों बोल रहा हूँ, हाँ पंजाबी से गल करना है। हाँ आने पंजाबी थे, पंजाबी तो अपनी फिर फर फर निकल दी है। चले तो मैं तुम्हें इतना दसना चाहना कि तुम वीडियो वेखो, वीडियो माशाल्लाह तुहाडे लिए बहुत मुफीदबल साबित होएगी। ये हूँ मेरी पंजाबी थोड़ी जी ना खराब हुई खलोती हो गई, पर देश रह रहा है कि जनाब ने पंजाबी तो बड़ा गर्क हो गया। बंगाली, इंडियन, वो 3700 पंजाबी तो स्टाइल बोलते हैं, ठीक है ना, हर तरह की बोली जनाब आँदी सानू, ठीक है। सारी अपनी पंजाबी खराब हुई पी इतने, गल ये है। चलने हैं फिर आप अपने मेन मकसद की तरफ। सच्चे बोल टीवी एक यूट्यूब चैनल है, उत्थे एक वीडियो चाहिए, ठीक है। उन्होंने माशाल्लाह बड़ी एफर्ट की इस वीडियो के। अस्सलाम वालेकुम। आज मैं कुछ तारीख के पन्ने पलटे, मैनू उन्हां वर्कियां दे विच एक बड़ा सोहना जिहड़ा उस दौर है, बड़ा सोहना हा ते बड़ा पुराना आसार, क्योंकि वेले लगदे वेले दे नाल नाल मिटदे जांदे, पर मैनू पता लग गया कि चनियोड़ का शाही किला भी इस नूं आख्या जांदा, चंदन नोट किला भी यही हा, ते किला जंदौर भी आख्या जांदा। मोड़ लगदे वेले दे नाल नाल इस दा नां किला रेखती पै गया। ये किला तकरीबन 850 तो 900 साल पुराना किला है। इस किले की तामीर सन 1326 च पूरी हुई आ। इस नूं किला रेखती इस वास्ते आख्या जांदा क्योंकि चूने ते पक्की ईंट नाल बनाया गया। इस किले ढेर सारे हमले बर्दाश्त किए, ते इस दे विच सुरंगा मौजूद हैं जिहड़ियां इत्थों दरियाए चनाब तक जांदियां। जदों इस किले दा मुहासरा होंदा उदों उन्हां सुरंगां दे जरिए इस किले दे विच खाना पहुंचाया। किले चावण दे दो राह हन, एक राह खुल्ला हा जिहड़ा सवारियां ते हाथियां वास्ते इस्तेमाल कीता जांदा, ते दूजा राह सौड़ियां गलियां हन जिहड़ियां प्यादियां वास्ते इस्तेमाल कीतियां जांदियां। गल कीती जावे किले की तारीख की, यह किला सन 1326 दे विच सुल्तान मुहम्मद तुगलक चूने ते ईंट नाल बनवाया हा। इस किले दे बारे एक होर गल भी आखी जांदी है कि सिकंदर आजम इस किले दे विच आके रहा हा, ते उस वेले इस किले नूं किला चीन ओट आते हैं। मुसलमान तारीख दान इस किले नूं किला जंदौर रख दिया। इस किले दे रकबे दे बारे कुछ आख्या नहीं जा सकता, पर तारीख दस दिए इस किले दे विच सुरंगा होंदियां जिहड़ियां इस किले तों दरिया तक हां। जदों महाराजा रणजीत सिंह इस किले दा मुहासरा कीता उदों उन्हां सुरंगां दे जरिए समान ले आया ते वापस ले जाया जांदा। जदों ततारी चंगेज़ खान बड़े संगीर ते हमला कीता उदों ये इलाका ततारी सरदार मुगलई दे कब्जे च आ गया। ततारी सरदार मुगलई डेरे दे सरदार माछी खान नूं कतल कर छड़िया, बेरे का इलाका चनियों पर शामिल कर लिया। अजे 2 साल ही लगे आन के माछी खान की भैन चन्नी 1391 चनियों पर हमला कर चुका। मुगलई शहर तो बाहर निकल के राणी चन्नी का मुकाबला किया, पर हार गया ते वापस आके किले च लुक गया। राणी चन्नी शहर नूं अग ला छड़ी ते किले का मुहासरा कर लिया। ये मुहासरा 3 महीने तक होया रहा। अखीरी राणी चन्नी मंजनीकां दे जरिए फारे पत्थर किले दे सट्टे, किले दी दीवारां ढह गईयां ते किले ते राणी चन्नी फतह हासिल कर ली। उस तो बाद राणी चन्नी शहर सारा ते किला नवें सिरों आबाद कीता, पर 1398 विच मुगल सरदार तरताई चनियोर ते हमला कर दिता, सारा किला एक बारी मोड़ तबाह हो गया।
ਕਿਲੇ ਦੀਆਂ ਦੀਵਾਰਾਂ ਜਿਹੜੀਆਂ ਨੇ ਬੜੀਆਂ ਢੇਰ ਸਾਰੀਆਂ ਪੁਰਾਣੀਆਂ। ਕਿਲੇ ਦਾ ਜ਼ਿਕਰ ਮੁਗਲ ਅਹਿਦੇ 'ਚ ਵੀ ਲੱਭਦਾ। ਆਈਨੇ ਅਕਬਰੀ ਦੇ ਮੁਤਾਬਿਕ ਚਨਿਓਰ ਦੇ ਵਿੱਚ ਇੱਕ ਕਿਲਾ ਹੈ ਜਿਸ ਵਿੱਚ ਸਵਾਰ ਫੌਜ ਦੀ ਤਾਦਾਦ 500 ਤੇ ਪਿਆਦੇ 5000 ਹਰ ਵੇਲੇ ਹਨ। ਅਕਬਰ ਆਜ਼ਮ ਦੇ ਦੌਰ ਤੋਂ ਲੈ ਕੇ ਆਖਰੀ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਤੱਕ ਪੂਰੇ ਮੁਗਲ ਅਹਿਦੇ 'ਚ ਇਹ ਕਿਲਾ ਮੁਗਲ ਫੌਜ ਕੋਲ ਪਿਆ। ਉਸ ਤੋਂ ਬਾਅਦ ਇਹ ਕਿਲਾ ਨਵਾਬਾਂ ਨੇ ਸਿਆਲ ਦੇ ਕਬਜ਼ੇ 'ਚ ਆਇਆ ਤੇ ਨਵਾਬਾਂ ਨੇ ਸਿਆਲ ਤੋਂ ਬਾਅਦ ਇਹ ਕਿਲਾ ਸਿੱਖ ਸਰਦਾਰਾਂ ਦੇ ਕਬਜ਼ੇ 'ਚ ਆਇਆ ਜਿਸ ਵਿੱਚ ਸਰਦਾਰ ਕਰਮ ਸਿੰਘ ਤੇ ਸਰਦਾਰ ਜੱਸਾ ਸਿੰਘ ਸ਼ਾਮਿਲ ਹਨ। ਉਸ ਤੋਂ ਬਾਅਦ ਇਹ ਕਿਲਾ ਮਹਾਰਾਜਾ ਰਣਜੀਤ ਸਿੰਘ ਦੇ ਕਬਜ਼ੇ 'ਚ ਪਿਆ। ਕਿਲੇ ਦੀ ਉਚਾਈ ਦਾ ਅੰਦਾਜ਼ਾ ਇੱਥੋਂ ਕੀਤਾ ਜਾ ਸਕਦਾ ਹੈ ਵੀ ਮੈਂ ਥੱਲੇ ਖਲੋਤਾ ਤੇ ਕਿਲਾ ਸ਼ੁਰੂ ਉੱਥੋਂ ਹੁੰਦਾ ਪਿਆ। ਸਿੱਖ ਸ਼ਾਹੀ ਤੋਂ ਬਾਅਦ ਇਹ ਕਿਲਾ ਅੰਗਰੇਜ਼ ਸਰਕਾਰ ਤੋਂ ਵੀ ਰਿਹਾ। ਜਿਵੇਂ ਪਾਕਿਸਤਾਨ ਤੋਂ ਬਾਅਦ ਇਸ ਕਿਲੇ 'ਤੇ ਕੋਈ ਤਵੱਜੋ ਨਾ ਦਿੱਤੀ ਗਈ ਜਿਸ ਦੀ ਵਜ੍ਹਾ ਤੋਂ ਇਹਦੇ ਆਖਰੀ ਬੱਚੇ ਖੁੱਚੇ ਉੱਥੇ ਵੀ ਜਾਂਦੇ ਜਾਂਦੇ। ਇਸ ਤਾਰੀਖੀ ਵਿਰਸੇ ਨੂੰ ਅਸੀਂ ਨਹੀਂ ਬਚਾ ਸਕਦੇ ਪਰ ਅਸੀਂ ਆਪਣੀ ਗੌਰਮੈਂਟ ਨੂੰ ਗੁਜ਼ਾਰਿਸ਼ ਕਰ ਸਕਾਂਗੇ ਕਿ ਸ਼ਹਿਰ ਚਨਿਓਰ ਦੇ ਵਿੱਚ ਬਾਕੀ ਜਿਹੜੇ ਸਾਡੇ ਤਾਰੀਖੀ ਵਿਰਸੇ ਨੂੰ ਉਹਨਾਂ ਨੂੰ ਮਹਿਫੂਜ਼ ਕਰੇ। ਸੋ ਵੀਡੀਓ ਤੁਸੀਂ ਵਾਚ ਕੀਤੀ, ਵੀਡੀਓ ਤੁਸੀਂ ਵੇਖੀ ਹੈ ਅਤੇ ਅਸਾਂ ਗਵਰਨਮੈਂਟ ਨੂੰ ਬਸ ਇਤਨਾ ਹੀ ਅਕਸ ਹੈ ਕਿ ਸਰ ਜਿਤਨੀ ਵੀ ਪਾਕਿਸਤਾਨ ਦੇ ਅੰਦਰ ਜਿਤਨੀ ਵੀ ਮਸ਼ਹੂਰ ਔਰ ਤਰੀਨ ਜਗ੍ਹਾ ਹੈ ਔਰ ਤਾਰੀਖੀ ਜਗ੍ਹਾ ਹੈ ਜਿਨਕੇ ਬਾਰੇ ਮੈਂ ਮਤਲਬ ਜਿਨ੍ਹਾਂ ਦੇ ਬਾਰੇ ਜ਼ਿਆਦਾ ਬੋਲਿਆ ਜਾਂਦਾ ਹੈ। ਜਿਹੜੀ ਤਾਰੀਖ ਸਿਰਫ ਕਿਤਾਬਾਂ 'ਚ ਨਾ ਰਹਿ ਜਾਏ ਸਾਡੀ, ਠੀਕ ਹੈ, ਇਹ ਦੁਨੀਆਂ ਨੂੰ ਨਜ਼ਰ ਆਉਣੀ ਚਾਹੀਦੀ ਸਾਡੇ ਮੁਲਕ ਦੇ ਵਿੱਚ, ਠੀਕ ਹੈ ਨਾ। 1947 ਤੋਂ ਬਾਅਦ, 1947 ਤੋਂ ਪਹਿਲੇ ਇਹ ਦੁਨੀਆਂ ਨੂੰ ਅਸੀਂ ਜਿਸ ਤਰ੍ਹਾਂ ਦੂਸਰੇ ਮੁਲਕਾਂ 'ਚ ਜਾਂਦੇ ਹੋ ਉਹਨਾਂ ਨੇ ਕਿਸੇ ਆਪਣੀ ਤਾਰੀਖੀ ਚੀਜ਼ਾਂ ਨੂੰ ਕਿਸ ਤਰ੍ਹਾਂ ਮਤਲਬ ਸਟੋਰ ਕੀਤਾ ਹੈ, ਕਿਸ ਤਰ੍ਹਾਂ ਉਹਨਾਂ ਨੇ ਅੱਛਾ ਅੱਛਾ ਇੰਤਜ਼ਾਮ ਬਣਾਇਆ ਉਹਨਾਂ ਵਾਸਤੇ, ਅਤੇ ਅਸੀਂ ਵੀ ਗਵਰਨਮੈਂਟ ਨੂੰ ਇਹ ਕਹਿਣਾ ਚਾਹ ਰਹੇ ਹਾਂ, ਠੀਕ ਹੈ ਨਾ, ਪਲੀਜ਼ ਤਾਂ ਕਿ ਸਾਡੀ ਤਾਰੀਖ ਜਿਹੜੀ ਹੈ ਇਹਨੂੰ ਮਹਿਫੂਜ਼ ਕੀਤਾ ਜਾਏ, ਇਹਨਾਂ ਦੇ ਜਿਹੜੀ ਸਾਡੀ ਤਾਰੀਖੀ ਜਗ੍ਹਾ ਹੈ ਉਹ ਸਾਰੀ ਚੀਜ਼ਾਂ ਜਿੰਨੀਆਂ ਵੀ ਹੈ ਤਾਰੀਖੀ ਸਭ ਨੂੰ ਕੈਦ, ਸਭ ਨੂੰ ਜਨਾਬ ਮਹਿਫੂਜ਼ ਕੀਤਾ ਜਾਏ। ਇਹ ਸਭ ਤੋਂ ਵੱਡੀ ਰਿਕੁਐਸਟ ਹੈ ਸਾਡੀ ਗਵਰਨਮੈਂਟ ਨਾਲ, ਅਤੇ ਪਲੀਜ਼ ਇੱਥੇ ਗੌਰ ਕੀਤਾ ਜਾਏ। ਨਈ ਨਈ ਜਗ੍ਹਾ ਦੇ ਨਾਂ ਦੱਸੋ, ਇਨਸ਼ਾਅੱਲਾ ਅਸੀਂ ਉਹਨਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ। ਅਤੇ ਇਸ ਵੀਡੀਓ ਨੂੰ ਅਸੀਂ ਇੱਥੇ ਹੀ ਖਤਮ ਕਰਾਂਗੇ, ਇਨਸ਼ਾਅੱਲਾ ਨਵੀਂ ਵੀਡੀਓ ਨਾਲ ਦੁਬਾਰਾ ਹਾਜ਼ਰ ਹੋਵਾਂਗੇ, ਨਵੇਂ ਕੰਟੈਂਟ ਲੈ ਕੇ ਆਵਾਂਗੇ, ਨਵੇਂ ਚੈਨਲ ਤੁਹਾਨੂੰ ਦਿਖਾਵਾਂਗੇ, ਨਵੇਂ ਨਵੀਂ ਜਗ੍ਹਾ ਦਿਖਾਵਾਂਗੇ। ਪਾਕਿਸਤਾਨ ਦੀ ਹਰ ਇੱਕ ਉਹ ਮਸ਼ਹੂਰ ਜਗ੍ਹਾ ਇਨਸ਼ਾਅੱਲਾ ਤੁਹਾਨੂੰ ਇਸ ਚੈਨਲ 'ਤੇ ਮਿਲੇਗੀ, ਅਤੇ ਤੁਸੀਂ ਜੁੜੇ ਰਹੋ ਇਸ ਚੈਨਲ ਦੇ ਨਾਲ ਇਨਸ਼ਾਅੱਲਾ। ਜਿਵੇਂ ਤੁਸੀਂ ਸਬਸਕ੍ਰਾਈਬ ਕਰੇ ਸੋ ਉਵੇਂ ਅਸੀਂ ਤੁਹਾਡੇ ਵਾਸਤੇ ਨਵੀਂ ਇੱਕ ਵੀਡੀਓ ਅਪਲੋਡ ਕਰੇ ਸੀ, ਠੀਕ ਹੈ। ਤੋ ਸਬਸਕ੍ਰਾਈਬ ਕਰਦੇ ਰਹੋ, ਯਾਰਾਂ ਦੋਸਤਾਂ ਨਾਲ ਸ਼ੇਅਰ ਕਰਦੇ ਰਹੋ ਵੀਡੀਓ ਸਾਡੀ, ਅਤੇ ਇਨਸ਼ਾਅੱਲਾ ਤੁਹਾਨੂੰ ਇਹ ਵੀਡੀਓ ਵੇਖ ਕੇ ਮਜ਼ਾ ਆਪਸੀ ਤਾਰੀਖ ਦੇ ਬਾਰੇ ਇਨਸ਼ਾਅੱਲਾ। ਔਰ ਹਰ ਇੱਕ ਕੋਸ਼ਿਸ਼ ਕਰੇ ਸਾਂ ਕਿ ਹਰ ਇੱਕ ਸ਼ਹਿਰ ਦੀ ਵੀਡੀਓ ਲੈ ਕੇ ਆਈਏ, ਹਰ ਇੱਕ ਸ਼ਹਿਰ ਦੀ ਮਸ਼ਹੂਰ ਚੀਜ਼, ਮਸ਼ਹੂਰ ਜਗ੍ਹਾ, ਮਸ਼ਹੂਰ ਹਰ ਚੀਜ਼ ਸਾਨੂੰ ਵਿਖਾਈਏ, ਠੀਕ ਹੈ ਨਾ। ਤੋ ਹੁਣ ਚੱਲਦੇ ਹਾਂ ਅਸੀਂ ਵੀਡੀਓ ਦਾ ਇਖਤਤਾਮ 'ਤੇ। ਉਸ ਤੋਂ ਪਹਿਲੇ ਮੈਂ ਕਹਿਣਾ ਚਾਹੁੰਦਾ, ਪਲੀਜ਼ ਜਿਹੜੇ ਨਾ ਜਿੰਨੇ ਵੀ ਸਾਡੇ ਨਵੇਂ ਭਾਈ ਆਏ ਨੇ, ਸਾਰਿਆਂ ਨੂੰ ਰਿਕੁਐਸਟ ਹੈਗੀ, ਸਾਰਿਆਂ ਨਾਲ ਰਿਕੁਐਸਟ ਹੈਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰਨ, ਸ਼ੇਅਰ ਕਰਨ, ਅਤੇ ਦੂਸਰਿਆਂ ਨੂੰ ਇਸ ਬਾਰੇ ਦੱਸਿਆ ਜਾਏ, ਠੀਕ ਹੈ। ਅਤੇ ਹੁਣ ਚੱਲਦੇ ਹਾਂ, ਸਲਾਮ ਅਲੈਕੁਮ, ਅਤੇ ਨੈਕਸਟ ਵੀਡੀਓ ਕੇ ਸਾਥ ਹਾਜ਼ਰ ਹੋਗੇ ਇਨਸ਼ਾਅੱਲਾ। ਸਲਾਮ।